ਦੋਸਤੋ ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਸੋ ਮੈਂ ਬਿਜ਼ੀ ਸੀਗਾ ਕੁਝ ਦਿਨਾਂ 'ਚ, ਪਰ ਦੋ ਤਿੰਨ ਜਿਹੜੀਆਂ ਕੁਐਰੀਜ਼ ਆ ਰਹੀਆਂ। ਜੁਮਤਾ ਪੁਰਤਗਾਲ ਦੇ ਨਵਾਂ ਲਾ ਕਿਹੜੇ ਵੀਜ਼ਾ ਕੈਟਾਗਰੀ ਤੇ ਇਫੈਕਟ ਕਰੂਗਾ। ਚਾਹੇ ਤੁਸੀਂ ਪਹਿਲਾ TRC ਲੈਣੀ ਆ ਜਾਂ ਰੀਨਿਊ ਕਰਾਉਣੀ ਆ, ਫੈਮਿਲੀ ਰੀਯੂਨੀਫਿਕੇਸ਼ਨ ਦਾ ਕੇਸ ਲਾਉਣ ਜਾ ਰਹੇ ਆ, ਜਾਂ ਕੋਈ ਵਰਕ ਵੀਜ਼ਾ ਜਾਂ ਸਟੱਡੀ ਤੇ ਆਉਣਾ ਚਾਹੁੰਦਾ ਪੁਰਤਗਾਲ, ਖਾਸ ਕਰਕੇ ਆ ਕੇ ਜਿਹੜੇ ਨਿਫ ਜਾਂ ਨਿਸ ਬਣਾਉਣੇ ਆ, ਜੁਮਤੇ ਦਾ ਨਵਾਂ ਲਾ ਕੀ ਪ੍ਰਭਾਵ ਪਾਵੇਗਾ, ਇਸ ਬਾਰੇ ਆਪਾਂ ਅੱਜ ਗੱਲ ਕਰਾਂਗੇ। ਸੋ ਬਣੇ ਰਹਿਣਾ ਅੰਤ ਤੱਕ ਇਸ ਵੀਡੀਓ ਨਾਲ। ਸੋ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਹੜੇ ਵੀਰ ਆਪਣੇ ਭਰਾਵਾਂ ਦੀ TRC ਹਲੇ ਆਈ ਨਹੀਂ, TRC ਦੀ ਉਡੀਕ 'ਚ ਨੇ, ਤੇ ਨਵਾਂ ਜਿਹੜਾ ਲਾ ਪਾਸ ਹੋ ਗਿਆ, ਇਹ ਕਿਵੇਂ ਉਹਨਾਂ ਤੇ ਇਫੈਕਟ ਕਰੇਗਾ। ਜਿਵੇਂ ਪਹਿਲਾਂ ਤੁਸੀਂ ਆਪਣੀ ਲੋਕੈਲਿਟੀ ਦੇ ਜੁਮਤਾ ਦੇ ਫਰੈਗੂਸੀਆ 'ਚ ਜਾ ਕੇ ਜੁਮਤਾ ਬਣਾ ਲੈਂਦੇ ਸੀ, ਆਪਣਾ ਐਡਰੈਸ ਆਪਣਾ ਪਤਾ ਜਿਹੜਾ ਵਾ ਰਜਿਸਟਰ ਕਰਾ ਲੈਂਦੇ ਸੀ। ਕੋਈ ਆਪਣਾ ਯਾਰ ਦੋਸਤ ਜਾਂ ਰਿਸ਼ਤੇਦਾਰ ਦਾ ਵਰਤਦਾ ਸੀ, ਜਾਂ ਕੋਈ ਪੈਸੇ ਦੇ ਕੇ ਜਾਂ ਏਜੰਟ ਦੁਆਰਾ ਬਣਾਉਂਦੇ ਸੀ। ਸੋ ਫੇਕ ਤੇ ਫਾਲਸ ਐਡਰੈਸ ਦੇਣ ਨਾਲ ਜਿੱਥੇ ਇਹਨਾਂ ਦੀਆਂ ਮੁਸ਼ਕਲਾਂ ਵੱਧਦੀਆਂ ਵਾ, ਜਿੱਦਾਂ ਕੋਈ ਡਾਕੂਮੈਂਟੇਸ਼ਨ ਫਾਲਤਾ ਭੇਜਣਾ ਜਾਂ TRC ਪਤੇ ਤੇ ਨਹੀਂ ਪਹੁੰਚ ਪਾਈਆਂ, ਭਾਵ ਬੰਦਾ ਉੱਥੇ ਰਹਿ ਨਹੀਂ ਰਿਹਾ। ਸੋ ਤੁਹਾਨੂੰ ਪਤਾ ਹੋਣਾ ਕਿ ਪੁਰਤਗਾਲ ਲੰਮੇ ਸਮੇਂ ਤੋਂ ਚੱਲ ਰਿਹਾ ਸੀ ਕਿ ਫੇਕ ਐਡਰੈਸ ਦੇ ਕੇ ਪੈਸੇ ਨਾਲ ਜਾਂ ਉੱਦਾਂ ਤੁਸੀਂ ਜੁਮਤੇ ਦਾ ਕੰਮ ਕਰਦੇ ਸੀ, ਕਿਉਂਕਿ ਜੁਮਤਾ ਅਹਿਮ ਰੋਲ ਅਦਾ ਕਰਦਾ ਸਾਡੇ TRC ਤੋਂ ਲੈ ਕੇ ਨਿਫ ਨਿਸ ਤੇ ਹੋਰ ਬਹੁਤ ਸਾਰੇ ਜਿਹੜੇ ਕਾਨੂੰਨੀ ਜਿਹੜੇ ਕੰਮ ਕਰਵਾਉਣੇ ਆ ਜੁਮਤੇ ਨਾਲ ਜਿਹੜੇ ਆ ਲਾਜ਼ਮੀ ਹੁੰਦੇ ਸੀ। ਸੋ ਗਵਰਨਮੈਂਟ ਨੇ ਇਸ ਨੂੰ ਸਖਤੀ ਨਾਲ ਨਜਿੱਠਣ ਵਾਸਤੇ ਇਹ ਕਰਦਾ ਕਿ ਜਿਹੜੇ ਪਤੇ ਤੇ ਤੁਸੀਂ ਰਹਿ ਰਹੇ ਆ ਉੱਥੋਂ ਮਾਲਕ ਤੋਂ ਡੈਕਲੇਰੇਸ਼ਨ ਲੱਗੇਗੀ ਤੇ ਵਕੀਲ ਰਾਹੀਂ ਉਹ ਅਟੈਸਟਡ ਹੋ ਕੇ ਤਾਂ ਤੁਸੀਂ ਜਮ੍ਹਾਂ ਕਰਾਓਗੇ ਐਮਾਂ 'ਚ, ਤਾਂ ਤੁਹਾਡੀ ਜਿਹੜੀ TRC ਉਸ ਪਤੇ ਤੇ ਆਏਗੀ। ਪਰ ਜੇ ਤੁਸੀਂ ਡੈਕਲੇਰੇਸ਼ਨ ਜੁਮਤੇ ਦੀ ਤਰ੍ਹਾਂ ਹੀ ਫੇਕ ਜਾਂ ਕਿਸੇ ਹੋਰ ਪਤੇ ਦੇ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਤੁਹਾਡੀ TRC ਰਿਜੈਕਟ ਵੀ ਹੋ ਸਕਦੀ ਆ। ਹੁਣ ਗੱਲ ਕਰਦੇ ਆ ਫੈਮਿਲੀ ਰੀਯੂਨੀਫਿਕੇਸ਼ਨ ਵਾਲਿਆਂ ਦੀ, ਕਿ ਉਹਨਾਂ ਦੇ ਇਹ ਕੀ ਪ੍ਰਭਾਵ ਪਏਗਾ। ਤੁਸੀਂ ਫੈਮਿਲੀ ਰੀਯੂਨੀਫਿਕੇਸ਼ਨ ਜਿਹੜੇ ਕੇਸ ਲਾਉਣ ਜਾ ਰਹੇ ਆ, ਤੁਹਾਨੂੰ ਡੈਕਲੇਰੇਸ਼ਨ ਲਾਉਣੀ ਹੁਣ ਲਾਜ਼ਮੀ ਹੈ, ਜਿਹਦੇ ਕਰਕੇ ਜੇ ਤੁਸੀਂ ਡੈਕਲੇਰੇਸ਼ਨ ਨਹੀਂ ਲਾਈ, ਤੁਹਾਡੀ ਜਿਹੜੀ ਆ ਐਪਲੀਕੇਸ਼ਨ ਰਿਜੈਕਟ ਵੀ ਹੋ ਸਕਦੀ ਆ। ਸੋ ਗੌਰਤਲਬ ਗੱਲ ਵਾ, ਤੁਹਾਨੂੰ ਜਿਹੜਾ ਜੇ ਕੇਸ ਪਹਿਲਾਂ ਲੱਗ ਚੁੱਕਿਆ ਵਾ, ਇਹ ਲਾਉਣ ਤੋਂ ਪਹਿਲਾਂ ਤਾਂ ਤੁਸੀਂ ਗੌਰ ਕਰੋ ਕਿ ਉਹ ਜਿਹੜਾ ਐਡਰੈਸ ਵਾ ਉਹ ਵੈਰੀਫਾਈ ਹੋਏਗਾ ਤੇ ਤੁਸੀਂ ਉਸ ਸਹੀ ਪਤੇ ਤੇ ਰਹਿੰਦੇ ਹੋ। ਤੇ ਪਰ ਜੇ ਉਹ ਐਡਰੈਸ ਸ਼ੇਅਰਿੰਗ ਵਿੱਚ ਵੀ ਹੋਇਆ, ਫੈਮਿਲੀ ਰੀਯੂਨੀਫਿਕੇਸ਼ਨ ਦੇ ਕੇਸ ਤੇ ਪ੍ਰਭਾਵ ਪੈ ਸਕਦਾ। ਜਿਹੜੇ ਵੀਰ ਭਰਾ ਐਕਸਪ੍ਰੈਸ਼ਨ ਆਫ ਇੰਟਰਸਟ ਭਾਵ 8899 ਦੇ ਆਰਟੀਕਲ ਦੇ ਅਧੀਨ ਨੇ, ਤੇ ਉਹਨਾਂ ਦੇ ਜਿਹੜੇ ਜੁਮਤਾ ਜਮ੍ਹਾਂ ਹੋਏ ਨੇ ਉਹ ਐਕਸੈਪਟੇਬਲ ਹੋਣਗੇ ਦਸੰਬਰ 31 2025 ਤੱਕ, ਜਿਨ੍ਹਾਂ ਦੇ ਜਮ੍ਹਾਂ ਹੋ ਚੁੱਕੇ ਆ। ਜਿਨ੍ਹਾਂ ਦੇ ਹਲੇ ਫਿੰਗਰ ਕਈਆਂ ਦੇ ਪਏ ਆ ਜਾਂ ਕੋਈ ਨਵਾਂ ਨਿਫਨਿਸ ਬਣਾਉਣਾ ਵਾ, ਉਹਦੇ ਅਧੀਨ ਤੁਹਾਨੂੰ ਨਵਾਂ ਲਾ ਜਿਹੜਾ ਜੁਮਤੇ ਦਾ ਉਹ ਲਾਗੂ ਹੋਏਗਾ। ਸੋ ਗੌਰਤਲਬ ਗੱਲ ਵਾ, ਸਰਕਾਰ ਨੇ ਟੋਟਲੀ ਜਿਹੜਾ ਖਤਮ ਕਰਤਾ ਵਾ ਮੈਨੀਫੈਸਟੋ ਦੇ ਇੰਟਰਸਟੋ। ਪਰ ਸਟੂਡੈਂਟ ਤੇ ਵਰਕ ਵੀਜ਼ਾ ਤੇ ਤੁਸੀਂ ਆ ਰਹੇ ਆ ਤਾਂ ਤੁਹਾਨੂੰ ਜਿਹੜਾ ਨਿਫਨਿਸ ਬਣਾਉਣ ਵਾਸਤੇ ਡੈਕਲੇਰੇਸ਼ਨ ਲੱਗੇਗੀ ਮਾਲਕ ਦੀ ਰੈਂਟ ਡੀਡ ਦੇ ਨਾਲ ਤੇ ਵਕੀਲ ਦੀ ਅਟੈਸਟੇਸ਼ਨ ਦੇ ਨਾਲ। ਜੇ ਤੁਸੀਂ ਇਹ ਨਹੀਂ ਕਰਵਾਉਂਦੇ, ਜਿੱਥੇ ਤੁਹਾਡਾ ਵੀਜ਼ਾ ਰਿਵੋਕ ਹੋ ਸਕਦਾ ਵਾ, ਉੱਥੇ ਤੁਹਾਨੂੰ ਪੁਰਤਗਾਲ ਤੋਂ ਡਿਪੋਰਟ ਵੀ ਕੀਤਾ ਜਾ ਸਕਦਾ ਵਾ। ਹੁਣ ਜੇ ਗੱਲ ਕਰੀਏ ਸੀਜ਼ਨਲ ਤੇ ਜੌਬ ਸੀਕਰ ਵੀਜ਼ਾ ਬਾਰੇ, ਸੀਜ਼ਨਲ ਤੇ ਜੌਬ ਸੀਕਰ ਵੀਜ਼ਾ ਵਾਸਤੇ ਵੀ ਸੇਮ ਜਿਹੜੀਆਂ ਰੈਗੂਲੇਸ਼ਨ ਪਾਸ ਹੋਈਆਂ ਵਾ। ਤੁਹਾਨੂੰ ਇੱਕ ਪ੍ਰੋਪਰ ਆਉਣ ਤੋਂ ਪਹਿਲਾਂ ਜਿਹੜਾ ਵਾ ਕੰਪਨੀ ਨੂੰ ਪ੍ਰੋਵਾਈਡ ਕਰਾਉਣਾ ਪਏਗੀ, ਇੱਕ ਠੋਸ ਪਤਾ ਡੈਕਲੇਰੇਸ਼ਨ ਜਮ੍ਹਾਂ ਕਰਾਉਣੀ ਪਏਗੀ ਐਮਬੈਸੀ 'ਚ ਪੁਰਤਗਾਲ ਦੀ, ਤਾਂ ਕਰਕੇ ਤੁਹਾਡਾ ਜਿਹੜਾ ਵੀਜ਼ਾ ਵਾ ਉਹ ਲੱਗੇਗਾ, ਨਹੀਂ ਤਾਂ ਨਹੀਂ ਲੱਗੇਗਾ। ਕਿਉਂਕਿ ਸੀਜ਼ਨਲ 'ਚ ਮੋਸਟਲੀ ਕੰਪਨੀਆਂ ਜਿਹੜੀਆਂ ਵਾ ਉਹ ਰਿਹਾਇਸ਼ ਦਿੰਦੀਆਂ ਵਾ, ਤੇ ਜੌਬ ਸੀਕਰ ਵਾਸਤੇ ਤੁਹਾਨੂੰ ਪਹਿਲਾਂ ਹੀ ਬੁਕਿੰਗ ਕਰਕੇ ਜਾਂ ਮੈਂ ਅਪਾਰਟਮੈਂਟ ਜਾਂ ਸਟੂਡੀਓ ਅਪਾਰਟਮੈਂਟ ਜੋ ਵੀ ਹੈ, ਤੁਸੀਂ ਮੈਂ ਕਮਰਾ ਰੈਂਟ ਤੇ ਲੈ ਲਿਆ ਵਾ, ਉਹਦੀ ਪ੍ਰੋਪਰ ਤੁਹਾਨੂੰ ਡਾਕੂਮੈਂਟੇਸ਼ਨ ਦੇ ਕੇ ਡੈਕਲੇਰੇਸ਼ਨ ਲਾਉਣੀ ਪਏਗੀ। ਸੋ ਇਹ ਚੀਜ਼ਾਂ ਦਾ ਤੁਸੀਂ ਖਾਸ ਖਿਆਲ ਰੱਖੋ। ਤੇ ਜਿਹੜਾ ਸਭ ਤੋਂ ਜ਼ਿਆਦਾ ਪ੍ਰਭਾਵ ਪੈਣਾ ਵਾ ਨਿਫਨਿਸ ਜਿਹੜੇ ਬਣਾ ਰਹੇ ਆ। ਨਿਫਨਿਸ ਤੁਹਾਨੂੰ ਪਤਾ ਕਿ ਪਹਿਲਾਂ ਜਿਵੇਂ ਜੁਮਤਾ ਇੱਧਰ ਉੱਧਰ ਬਣਾ ਕੇ ਚੱਲ ਜਾਂਦਾ ਸੀ, ਪਰ ਹੁਣ ਡੈਕਲੇਰੇਸ਼ਨ ਲਾਉਣੀ ਲਾਜ਼ਮੀ ਆ, ਖਾਸ ਕਰਕੇ ਕਿਉਂਕਿ ਨਿਫ ਤੇ ਨਿਸ ਜਿੱਥੇ ਤੁਸੀਂ ਲੋਕੈਲਿਟੀ 'ਚ ਰਹਿੰਦੇ ਆ ਉੱਥੋਂ ਹੀ ਬਣਦਾ ਵਾ। ਪਹਿਲਾਂ ਕੀ ਹੁੰਦਾ ਸੀ, ਬੰਦਾ ਲਿਸਬਨ ਰਹਿ ਰਿਹਾ, ਉਹਦਾ ਕਿਤੇ ਹੋਰ ਤੋਂ ਪੋਰਟੋ ਤੋਂ ਬਣਾ ਲਿਆ, ਫਾਰੋ ਤੋਂ ਬਣਾ ਲਿਆ, ਅਲੱਗ-ਅਲੱਗ ਜਗ੍ਹਾ ਤੋਂ ਤੁਸੀਂ ਜਿੱਥੇ ਵੀ ਏਜੰਟ ਵਾ ਏਜੰਟ ਥਰੂ ਬਣਾ ਲਿਆ ਜਾਂ ਯਾਰ ਦੋਸਤ ਰਿਸ਼ਤੇਦਾਰ ਥਰੂ ਬਣਾ ਲਿਆ। ਸੋ ਇਹ ਜਿਹੜਾ ਕੰਮ ਹੁਣ ਬੰਦ ਹੋ ਗਿਆ ਵਾ। ਸੋ ਗੌਰਮੈਂਟ ਨੇ ਬਹੁਤ ਸਖਤ ਹਦਾਇਤਾਂ ਦੇ ਨਾਲ ਇਹ ਜਿਹੜੀ ਆ ਨਵਾਂ ਲਾ ਲਿਆਂਦਾ, ਜਿਹਦੇ ਅਧੀਨ ਤੁਹਾਨੂੰ ਡੈਕਲੇਰੇਸ਼ਨ ਲਾਉਣੀ ਜਿਹੜੀ ਆ ਮਾਲਕ ਤੋਂ, ਜੋ ਮਾਲਕ ਤੁਹਾਨੂੰ ਦੇਗਾ। ਤੁਸੀਂ ਆਪ ਨਹੀਂ ਬਣਾ ਸਕਦੇ, ਤੁਹਾਨੂੰ ਜਿਹੜੇ ਅਪਾਰਟਮੈਂਟ 'ਚ ਰਹਿ ਰਹੇ ਆ ਮਾਲਕ ਦੇਗਾ। ਕਿ ਬਕਾਇਦਾ ਉਹ ਵਾਲੀਆਂ ਗੱਲਾਂ ਗਈਆਂ ਆਈਆਂ ਕਿ ਤੁਸੀਂ ਕਿਸੇ ਨਾਲ ਸਾਂਝ ਵਿੱਚ ਰਹਿ ਰਹੇ ਆ। ਆਪਾਂ ਜਿਵੇਂ ਆਪਣੀ ਕਮਿਊਨਿਟੀ ਲੋਕ 5-5 10-10 ਜਾਣੇ ਵੀ ਕਈ ਰਹਿੰਦੇ ਆ ਕਿ ਸਾਡਾ ਖਰਚਾ ਬਚ ਜੇ, ਕਿਉਂਕਿ ਪੁਰਤਗਾਲ 'ਚ
ਹੁਣ ਚਾਹੇ ਬੇਸ਼ੱਕ ਜਿਹੜੀ ਆ ਸਾਲ ਜਿਹੜਾ ਗਵਰਨਮੈਂਟ ਨੇ ਡਿਕਲੇਅਰ ਕਰਤਾ ਵਾ ਤਨਖਾਹ 1000 ਟੱਪੇਗੀ, ਪਰ ਤਨਖਾਹ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਘੱਟ ਆ, ਜਿਹਦੇ ਕਰਕੇ ਬੰਦੇ ਪੈਸੇ ਬਚਾਉਣ ਦੇ ਚੱਕਰ 'ਚ ਇਹ ਕੰਮ ਕਰਦੇ ਸੀ। ਸੋ ਹੁਣ ਸਾਵਧਾਨ ਹੋ ਜਾਓ। ਜੇ ਤੁਸੀਂ TRC ਰਿਨਿਊ ਵੀ ਕਰਾਉਣੀ ਆ ਤਾਂ ਤੁਹਾਨੂੰ ਡੈਕਲੇਰੇਸ਼ਨ ਲਾਉਣੀ ਪਏਗੀ, ਨਹੀਂ ਤਾਂ TRC ਜਿਹੜੀ ਸਾਡੀ ਆ ਰਿਵੋਕ ਤਾਂ ਹੋਏਗੀ, ਨਾਲ ਤੁਹਾਨੂੰ ਪੁਰਤਗਾਲ ਗਵਰਨਮੈਂਟ ਕੰਟਰੀ ਆਊਟ ਦਾ ਨੋਟਿਸ ਵੀ ਦੇ ਸਕਦੀ ਹੈ। ਸੋ ਇਹ ਜਿਹੜੀਆਂ ਸਖਤ ਹਦਾਇਤਾਂ ਦਾ ਤੁਸੀਂ ਆਪਣੇ ਵਕੀਲ ਨਾਲ ਰਾਬਤਾ ਕਰਕੇ ਵੀ ਸਲਾਹ ਲੈ ਸਕਦੇ ਆ, ਪਰ ਇਹ ਕਨਫਰਮ ਆ। ਜਿਹੜੇ ਵੀ ਵੀਰ ਭੈਣ ਭਰਾਵਾਂ ਨੇ TRC ਜਾਂ ਰਿਨਿਊ ਕਰਾਉਣੀ ਆ ਜਾਂ ਕੋਈ ਵੀ ਵੀਜ਼ਾ ਕੈਟਾਗਰੀ ਚ ਆਉਣਾ ਜਾਂ ਫੈਮਿਲੀ ਰੀਯੂਨੀਫਿਕੇਸ਼ਨ ਕਰਨੀ ਆ, ਸੋ ਡੈਕਲੇਰੇਸ਼ਨ ਜ਼ਰੂਰ ਲਾਓ ਸਰਕਾਰ ਦੀਆਂ ਹਦਾਇਤਾਂ ਦੁਆਰਾ। ਸੋ ਇਸ ਜ਼ਰੂਰੀ ਜਾਣਕਾਰੀ ਨੂੰ ਦੱਸਿਓ ਕਿਵੇਂ ਲੱਗੀ, ਸ਼ੇਅਰ ਜ਼ਰੂਰ ਕਰਨਾ, ਲਾਈਕ ਕਮੈਂਟ ਕਰਕੇ ਦੱਸਣਾ, ਤੇ ਮਿਲਦੇ ਆ ਅਗਲੀ ਵੀਡੀਓ 'ਚ। ਤਦ ਤੱਕ ਲਈ ਰੱਬ ਰਾਖਾ।